ट्विटर ਦੇ ਵੱਲੋਂ 20 ਅਪ੍ਰੈਲ ਨੂੰ ਵੈਰੀਫਾਈ ਅਕਾਊਂਟ ਸੋ ਬਲੂ ਟਿਕ ਹਟਾ ਦਿੱਤੇ ਗਏ ਸਨ। ਭਾਰਤ ਦੀਆਂ ਕਈ ਵੱਡੀਆਂ ਹਸਤੀਆਂ ਦੇ ਟਵਿੱਟਰ ਤੇ ਦਿਖਾਈ ਦੇਣ ਵਾਲੇ ਟਿਕ ਮਾਰਕ ਗਾਇਬ ਹੋ ਗਏ ਸਨ। ਇਸ ਵਿੱਚ ਸ਼ਾਹਰੁਖ ਖਾਨ, ਵਿਰਾਟ ਕੋਹਲੀ, ਸਲਮਾਨ ਖਾਨ ਤੋਂ ਲੈ ਕੇ ਅਮਿਤਾਭ ਬੱਚਨ ਤੱਕ ਦੇ ਨਾਮ ਸ਼ਾਮਿਲ ਨੇ। ਇਸ ਤੋਂ ਬਾਅਦ ਅਮਿਤਾਭ ਬੱਚਨ ਨੇ ਟਵੀਟ ਕਰਕੇ ਦੱਸਿਆ ਸੀ ਕਿ ਉਹਨਾਂ ਦੇ ਜਿਹੜੇ ਵੈਰੀਫਾਈ ਅਕਾਊਂਟ ਲਈ ਟਵਿੱਟਰ ਨੂੰ ਪੈਸੇ ਦਿੱਤੇ ਨੇ। ਹੁਣ ਜਦੋਂ ਉਹਨਾਂ ਦਾ ਅਕਾਊਂਟ ਦੁਬਾਰਾ ਵੈਰੀਫਾਈ ਹੋ ਗਿਆ, ਬਿਗ ਬੀ ਦੇ ਵੱਲੋਂ ਬਲੂ ਟਿਕ ਹੈ ਜਿਹੜਾ ਉਹਨਾਂ ਦੇ ਅਕਾਊਂਟ ਵਿੱਚ ਵਾਪਸ ਮਿਲਣ ਤੋਂ ਬਾਅਦ ਹੀ ਉਹਨਾਂ ਨੇ ਕਈ ਟਵੀਟ ਕੀਤੇ ਜੋ ਸੋਸ਼ਲ ਮੀਡੀਆ 'ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੇ ਨੇ। ਬਿਗ ਬੀ ਨੇ ਟਵੀਟ ਕਰਦੇ ਹੋਏ ਐਲਨ ਮਸਕ ਲਈ ਇੱਕ ਗੀਤ ਵੀ ਗਾਇਆ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ, ਇੱਕ ਅਸਤੂਰੀ ਭਈਆ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਇਸ ਦੇ ਨਾਲ ਹੀ ਉਹਨਾਂ ਨੇ ਭੋਜਪੁਰੀ ਦੇ ਵਿੱਚ ਉਹਨਾਂ ਨੂੰ ਕੋਈ ਸ਼ਬਦ ਵੀ ਆਖੇ ਅਤੇ ਲਾਸਟ ਵਿੱਚ ਲਿਖਿਆ, ਤੂੰ ਚੀਜ਼ ਬੜੀ ਹੈ ਮਸਕ, ਮਸਕ ਤੂੰ ਚੀਜ਼ ਬੜੀ ਹੈ ਮਸਕ। ਸੋ ਅਮਿਤਾਭ ਬੱਚਨ ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਭੋਜਪੁਰੀ ਦੇ ਵਿੱਚ ਟਵੀਟ ਕਰਦੇ ਹੋਏ ਇੱਕ ਹੋਰ ਟਵੀਟ ਲਿਖਿਆ, ਜਿਸ ਵਿੱਚ ਉਹਨਾਂ ਨੇ ਟਵਿੱਟਰ ਦੇ ਜਿਸ ਤਰੀਕੇ ਦੇ ਨਾਲ ਬਲੂ ਟਿਕ ਹਟਾਏ ਗਏ ਸਨ ਉਸ ਦੇ ਬਾਰੇ ਗੱਲਬਾਤ। ਦੱਸ ਦਈਏ ਕਿ ਟਵਿੱਟਰ ਦੇ ਮਾਲਕ ਐਲਨ ਮਸਕ ਨੇ ਪਹਿਲਾਂ ਹੀ ਅਕਾਊਂਟ ਤੋਂ ਬਲੂ ਟਿਕ ਹਟਾਉਣ ਬਾਰੇ ਜਾਣਕਾਰੀ ਦਿੱਤੀ ਸੀ। ਇਹ ਐਲਾਨ 12 ਅਪ੍ਰੈਲ ਨੂੰ ਕੀਤਾ ਗਿਆ ਸੀ। ਪਹਿਲਾਂ ਇਸ ਬਲੂ ਟਿਕ ਲਈ ਕੋਈ ਵੀ ਚਾਰਜ ਨਹੀਂ ਦੇਣਾ ਪੈਂਦਾ ਸੀ, ਪਰ ਹੁਣ ਇਸਦੇ ਲਈ ਜਿਹੜਾ ਚਾਰਜ ਦੇਣਾ ਪੈ ਰਿਹਾ, ਜਿਸ ਤੋਂ ਬਾਅਦ ਅਮਿਤਾਭ ਬੱਚਨ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਉਹਨਾਂ ਨੇ ਲਗਾਤਾਰ ਕਈ ਟਵੀਟ ਕੀਤੇ। ਭੋਜਪੁਰੀ ਦੇ ਵਿੱਚ ਐਲਨ ਮਸਕ ਦੇ ਲਈ ਇੱਕ ਗੀਤ ਵੀ ਗਾਇਆ ਜੋ ਸੋਸ਼ਲ ਮੀਡੀਆ 'ਤੇ ਲਗਾਤਾਰ ਵਾਇਰਲ ਹੋ ਰਿਹਾ ਹੈ ਅਤੇ ਫੈਨਸ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਵੀ ਇਸ ਪੋਸਟ 'ਤੇ ਕਰ ਰਹੇ ਨੇ। ਸੋ ਹੋਰ ਅਪਡੇਟ ਲੈ ਕੇ ਰੂਬਰੂ ਹੋਵਾਂਗੇ। ਵੇਖਦੇ ਰਹੋ ਲੁਧਿਆਣਾ ਲਾਈਵ।